अस्सलाम वालेकुम जी। दुआ करने हैं कि ਸਾਰੇ ਦੋਸਤ ਖੈਰੀਅਤ ਨਾਲ ਹੋਣਗੇ ਜੀ। ਮੈਂ ਤੁਹਾਡਾ ਵੀਰ ਖਾਲਦ ਪੱਟੀ ਤੇ ਤੁਸੀਂ ਦੇਖ ਰਹੇ ਜੀ ਸਾਡਾ ਦੇਸ਼ ਪੰਜਾਬ YouTube ਚੈਨਲ ਤੇ ਪੱਟੀ ਕੈਟਲ ਫਾਰਮ ਤੇ ਆਪਣੇ ਮੌਜੂਦ ਆ। ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਜਾਨਵਰ ਸਾਹੀਵਾਲ ਬ੍ਰਾਹਮਣ ਦਾ ਕਰਾਸ ਤੇ ਕੱਦ ਲਮਾਨ ਜਾਨਵਰ ਦੀ ਚੈੱਕ ਕਰੋ, ਬਹੁਤ ਹੀ ਖੂਬਸੂਰਤ। ਤੇ ਕਿਸੇ ਵੀ ਭਾਈ ਨੂੰ ਚਾਹੀਦਾ ਹੋਵੇ ਤੇ ਆਪਣੇ ਨਾਲ ਰਾਬਤਾ ਕਰ ਸਕਦਾ ਹੈ। ਤੁਹਾਨੂੰ ਜਾਨਵਰ ਚੈੱਕ ਕਰਾਣੇ ਆ ਜੀ। ਕਮਾਈ ਆ